ਵੈਕੇਸ਼ਨ ਤਹਿਤ BSF ਬਟਾਲੀਅਨ ਨੇ ਸਰਹੱਦੀ ਪਿੰਡਾਂ ਦੇ ਕਰੀਬ 1 ਦਰਜਨ ਅੰਗਹੀਣ ਲੋਕਾਂ ਨੂੰ ਟ੍ਰਾਈਸਾਈਕਲ ਵੰਡੇ ਤਾਂ ਜੋ ਉਹ ਆਪਣੇ ਜੀਵਨ ਦਾ ਨਿਰਵਾਹ ਆਸਾਨੀ ਨਾਲ ਕਰ ਸਕਣ। BSF ਹੈੱਡਕੁਆਰਟਰ ਵਿੱਚ ਰੱਖੇ ਗਏ ਸਾਈਕਲ ਵੰਡ ਸਮਾਰੋਹ ਤੋਂ ਪਹਿਲਾਂ ਕਰੀਬ 6 ਸਰਹੱਦੀ ਪਿੰਡਾਂ ਵਿੱਚੋਂ ਅੰਗਹੀਣ ਵਿਅਕਤੀਆਂ ਦੀ ਚੋਣ ਪ੍ਰਕਿਰਿਆ ਕੀਤੀ ਗਈ ਸੀ, ਜਿਸ ਦੇ ਤਹਿਤ ਇਹਨਾਂ ਅੰਗਹੀਣਾਂ ਨੂੰ ਸਾਈਕਲ ਵੰਡੇ ਗਏ। ਅੰਗਹੀਣ ਵਿਅਕਤੀਆਂ ਦੇ ਪਰਿਵਾਰਕ ਮੈਂਬਰਾਂ ਨੇ BSF ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਸਰਹੱਦੀ ਖੇਤਰ ਦੇ ਗਰੀਬ, ਬੇਵਸ ਅਤੇ ਲਾਚਾਰ ਲੋਕਾਂ ਦੀ ਸਹਾਇਤਾ ਕਰਕੇ ਸੀਮਾ ਸੁਰੱਖਿਆ ਬਲਾਂ ਨੇ ਬੜਾ ਵਧੀਆ ਕੰਮ ਕੀਤਾ। BSF ਦਾ ਇਹ ਜਿਹੜਾ ਅੰਗਹੀਣਾਂ ਨੂੰ ਸਾਈਕਲ ਵੰਡਣ ਦਾ ਉਪਰਾਲਾ ਬਹੁਤ ਵਧੀਆ ਹੈ। ਇਹ ਪਹਿਲੇ ਵੀ ਬਹੁਤ ਕੈਂਪ ਲਗਾਉਂਦੇ ਨੇ ਮੈਡੀਕਲ ਦੇ, ਜਿਵੇਂ ਕਈ ਹੋਰ ਇਹਨਾਂ ਨੇ ਉਪਰਾਲੇ ਕੀਤੇ ਨੇ, ਉਹਦੇ ਵਾਸਤੇ ਅਸੀਂ ਇਹਨਾਂ ਦੇ ਨਾਲ ਹਾਂ। ਜਿੱਥੇ ਸਾਡੀ ਲੋੜ ਪੈਂਦੀ ਅਸੀਂ ਇਹਨਾਂ ਦੇ ਨਾਲ ਹਾਂ ਹਰ ਟਾਈਮ। हर साल हमारा जैसे सिविक एक्शन के तहत ये हमारे जिम्मेवारी के इलाके जितने भी हैं उनमें प्रोग्राम आयोजित किया जाता है। इस बार हमने एक नया एक पहल किया कि क्यों ना गरीब तबके के जो हैंडीकेप लोग हैं, अपाहिज लोग हैं, उनको क्यों ना हम साइकिल मुहैया कराया जाए। तो उसके तहत हमने इस बार 10 लोगों को चुना अपने पूरे जिम्मेवारी के इलाके में, तो उनको हमने इस बार ये साइकिल मुहैया कराया। तो आने वाले साल में भी हम इसी प्रकार का और सिविक एक्शन के तहत ये प्रोग्राम आयोजित करते रहेंगे। ममदौर तो संजीव मदान की रिपोर्ट, डेली पोस्ट, पंजाबी। ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ, ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਕਰੋ 93978 93978।